ਸੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਦਿਲਪ੍ਰੀਤ, ਅਤੇ ਆਪਾਂ ਥੋੜ੍ਹੀਆਂ ਗੱਲਾਂ ਕਰਾਂਗੇ ਸਕੂਲ ਬਾਰੇ। ਸਕੂਲ ਤਾਂ ਤੁਸੀਂ ਸਾਰੇ ਗਏ ਹੋਣੇ ਹੋ, ਨਲਾਇਕ ਵੀ ਗਏ ਹੋਣੇ, ਹੁਸ਼ਿਆਰ ਵੀ ਗਏ ਹੋਣੇ ਹੋ, ਕਿਉਂਕਿ ਜਿਹੜੇ ਨਲਾਇਕ ਹੈ, ਨਲਾਇਕ ਬੰਦੇ ਸਕੂਲ ਜਾਂਦੇ ਬਾਅਦ ਛੱਡ ਜਾਂਦੇ ਆ, ਹੁਸ਼ਿਆਰ ਬੰਦੇ ਸਕੂਲ ਜਾਂਦੇ ਬਾਅਦ ਕਾਲਜ ਵੀ ਜਾਂਦੇ ਆ। ਤਾਂ ਮੈਂ ਸੋਚਿਆ, ਮੈਂ ਕਿਹਾ ਨਲਾਇਕਾਂ ਲਈ ਕੁਛ ਕਰੀਏ, ਮਾਇੰਡ ਨਾ ਕਰੀਏ, ਮੈਂ ਵੀ ਨਲਾਇਕ ਹੀ ਸੀ, ਮੈਂ ਵੀ ਸਕੂਲ ਹੀ ਗਿਆ, ਕਾਲਜ ਨਹੀਂ ਗਿਆ। ਨਲਾਇਕਾਂ ਬਾਰੇ ਕੁਛ ਕਰੀਏ, ਤੁਹਾਨੂੰ ਪਤਾ ਲੱਗੇ ਕਿ ਜ਼ਿੰਦਗੀ ਚੱਲ ਰਹੀ ਅੱਜ ਕੱਲ੍ਹ। ਸੋ ਇਨਫੈਕਟ ਮੈਂ ਤੁਹਾਨੂੰ ਦੱਸਦਾ, ਸਕੂਲ ਟਾਈਮ ਦੀ ਸਭ ਤੋਂ ਜ਼ਿਆਦਾ ਇੰਪੋਰਟੈਂਟ ਚੀਜ਼ ਕੀ ਸੀ? ਸਕੂਲ ਯੂਨੀਫਾਰਮ। ਸੋ ਸਕੂਲ ਯੂਨੀਫਾਰਮ ਦਾ ਸਭ ਤੋਂ ਵੱਡਾ ਜਿਹੜਾ ਇੱਕ ਫਾਈਨ ਚੱਲਦਾ ਸੀ ਸਾਡੇ ਟਾਈਮ 'ਤੇ ਕਿ ਹਾਂਜੀ ਇਹ ਨਹੀਂ ਪਾ ਕੇ ਆਏ, ਮੁਰਗਾ ਬਣਾ ਦੇਣਾ ਅਸੈਂਬਲੀ 'ਚ, ਅਤੇ ਇਹ ਨਹੀਂ ਪਾ ਕੇ, ਟਾਈ ਨਹੀਂ ਪਾ ਕੇ ਆਏ, ਬੈਲਟ ਨਹੀਂ ਪਾ ਕੇ ਆਏ, ਇਹ ਨਹੀਂ ਪਾ ਕੇ ਆਏ, ਉਹ ਨਹੀਂ ਪਾ ਕੇ ਆਏ। ਸੋ ਮੈਂ ਉਦੋਂ ਸਟੱਡੀ ਕਰ ਰਿਹਾ ਬਰੋ ਕਿ ਜਿਹੜੀ ਯੂਨੀਫਾਰਮ ਹੈ ਉਹ ਕਿਸੇ 'ਤੇ ਜਚਦੀ ਹੈ। ਇਹ ਨਹੀਂ ਕਿ ਹਾਂ ਮੈਂ ਆਪਣੇ, ਤੁਸੀਂ ਮੇਰੀ ਬਚਪਨ ਦੀ ਫੋਟੋ ਦੇਖੋਗੇ ਨਾ, ਤੁਸੀਂ 10 ਦਿਨ ਹੱਸਣੋਂ ਨਹੀਂ ਰੁਕਣਾ, ਇਹ ਬੰਦਾ ਪਤਾ ਕੀ ਭਾਗ ਤੁਰਿਆ ਫਿਰਦਾ, ਇਹ ਯੂਨੀਫਾਰਮ ਇੱਥੇ ਜਾ ਕੇ ਨਹੀਂ ਲਈ। ਸੋ ਰੱਬ ਨੇ ਨਾ ਉਹ ਸਪੈਸ਼ਲ ਬੰਦੇ ਬਣਾਏ, ਲਿਸਟ ਲਿਖ ਕੇ ਕਿਤੇ ਯੂਨੀਫਾਰਮ ਜਚਦੀ ਹੈ, ਕਿਹਦੇ ਉੱਤੇ ਨਹੀਂ ਜਚਦੀ। ਤੁਸੀਂ ਕਿਸੇ ਆਪਣੇ ਕਲਾਸ ਦੇ ਬੰਦੇ ਨੂੰ ਦੇਖੋਗੇ, ਕਿਹਾ ਪਤਾ ਯਾਰ ਬੰਦਾ ਸਮਾਰਟ ਹੀ ਬੜਾ, ਇਹ ਤੀਜੀ ਯੂਨੀਫਾਰਮ ਚਾਚੀ ਬੜੀ ਰਹੀ ਹੈ, ਕਿਆ ਹੀ ਬਾਤ ਹੈ। ਅਤੇ ਸਕੂਲ ਜਾਓ, ਉਹ ਦੇਖੋਗੇ ਯਾਰ ਉਹ ਪਹਿਲੇ 2 ਲਾਈਨਾਂ ਜਿਹੜੀਆਂ, ਪਹਿਲੀਆਂ 2 ਲਾਈਨਾਂ ਉਹਨਾਂ ਦੀ ਯੂਨੀਫਾਰਮ ਦੇਖੋਗੇ, ਟਾਈ ਪਰਫੈਕਟ, ਪੈਂਟ ਪਰਫੈਕਟ, ਬੈਲਟ ਸੈਂਟਰ, ਖਾਲੀ ਸਾਡੀ ਬੈਲਟ ਨਾ ਕਦੇ ਸੈਂਟਰ 'ਚ ਆਈ ਨਹੀਂ, ਕਦੀ ਇੱਥੇ ਆ ਅਤੇ ਕਦੀ ਇੱਥੇ ਆ। ਸੋ ਇਹ ਚੀਜ਼ਾਂ ਤੁਸੀਂ ਦੇਖੋਗੇ ਨਾ ਜਦੋਂ, ਤੁਹਾਨੂੰ ਪਤਾ ਲੱਗ ਜੂਗਾ ਕਿ ਹਾਂ ਸਕੂਲ ਯੂਨੀਫਾਰਮ ਕਿਤੇ ਜਚਦੀ ਹੈ, ਕਿਤੇ ਨਹੀਂ ਜਚਦੀ। ਤੁਸੀਂ ਮੈਂ ਤੁਹਾਨੂੰ ਦੱਸਦਾ ਪਰਫੈਕਟ ਯੂਨੀਫਾਰਮ ਕੀ ਹੁੰਦੀ ਹੈ, ਟਾਈ ਦੀ ਨੋਟ ਸੈਂਟਰ 'ਚ, ਬੈਲਟ ਸੈਂਟਰ 'ਚ, ਪਰਫੈਕਟ ਵਾਈਟ ਸ਼ਰਟ, ਪੈਂਟ ਪੂਰੀ ਪ੍ਰੋਪਰ ਹੈ ਤੁਹਾਡੇ ਸਾਈਜ਼ ਦੀ, ਠੀਕ ਹੈ, ਸ਼ੂਜ਼ ਬਲੈਕ ਪੋਲਿਸ਼ਡ, ਕਿਆ ਮਜ਼ਾ ਆਉਂਦਾ ਸੀ ਦੇਖ ਕੇ ਉਹਨਾਂ ਨੂੰ। ਮੇਰੀ ਯੂਨੀਫਾਰਮ ਕੀ ਹੁੰਦੀ ਸੀ? ਪਟਕਾ ਜਿਹੜਾ ਬਿਲਕੁਲ ਸਹੀ ਨਹੀਂ ਬਣਿਆ ਹੋਇਆ, ਠੀਕ ਹੈ, ਉਹਦਾ ਸ਼ਰਟ ਜਿਹੜੀ ਪ੍ਰੈਸ ਨਹੀਂ ਗਈ, ਅਤੇ ਪੀਲੇ ਰੰਗ ਦੀ ਹੋ ਚੁੱਕੀ ਹੋਈ ਹੈ, ਬਰੂ ਪੀਲੇ ਰੰਗ ਦੀ ਹੋ ਚੁੱਕੀ ਹੋਈ ਹੈ, ਬਾਰ ਬਾਰ ਧੋ ਕੇ, ਉਹਦੀ ਨੋਟ ਵੀ ਬੰਨਣੀ ਨਹੀਂ ਜਾ ਰਹੀ, ਮੇਰੇ ਤੋਂ ਨੋਟ ਵੀ ਇੱਥੇ ਤੁਰ ਤੁਰ ਕੇ ਰਾਈਟ ਸਾਈਡ 'ਤੇ ਆ ਗਈ ਹੁੰਦੀ ਹੈ, ਠੀਕ ਹੈ। ਅੱਗੇ ਮੇਰੀ ਪੈਂਟ ਜਿਹੜੀ ਮੇਰੇ ਵੱਡੇ ਭਰਾ ਨੇ ਪਹਿਲਾਂ ਪਾਈ ਹੋਈ ਹੈ, ਉਹ ਖੋਲ੍ਹ ਖੋਲ੍ਹ ਕੇ ਮੇਰੀ ਮੰਮੀ ਨੇ ਮੇਰੇ ਸਾਈਜ਼ ਦੀ ਕੀਤੀ ਹੋਈ ਹੈ, ਪਿੱਛੋਂ ਤਾਂ ਵੀ ਨਜ਼ਰ ਆਉਂਦਾ, ਵੀ ਬਲੈਕ ਪੈਂਟ ਹੈ ਜਾਂ ਗ੍ਰੇ ਪੈਂਟ ਹੈ, ਇੱਦਾਂ ਪਿੱਛੋਂ ਨਾ ਵੀ ਨਜ਼ਰ ਆਉਂਦਾ ਉਹਦੀ, ਕਿ ਪਿੱਛੋਂ ਸੀਨਾ ਖੋਲ੍ਹ ਕੇ ਮੇਰੇ ਸਾਈਜ਼ ਦੀ ਕੀਤੀ ਹੋਈ ਹੈ, ਉਹ ਸਿਸਟਮ ਚੱਲ ਰਿਹਾ ਹੁੰਦਾ ਸਾਡੀ ਯੂਨੀਫਾਰਮ ਦਾ। ਚਲੋ ਬਰਦਾਸ਼ਤ ਕਰ ਲਿਆ ਯੂਨੀਫਾਰਮ ਦਾ, ਮੈਂ ਬਰਦਾਸ਼ਤ ਕਰ ਲਿਆ, ਬਹੁਤ ਜ਼ਿਆਦਾ ਬਰਦਾਸ਼ਤ ਕਰ ਲਿਆ, ਫਿਰ ਵੀ ਠੀਕ ਆ, ਆਪਣਾ ਥੋੜ੍ਹਾ ਐਟੀਟਿਊਡ ਕੰਮ ਆਉਂਦਾ, ਐਟੀਟਿਊਡ ਕੰਮ ਕਰਕੇ ਹਰ ਡੇਡੀ ਟਾਈਟੂ ਯੇ ਕਰਕੇ ਫਾਈਨ ਕਟਾ ਕੇ ਐਂਡ ਜਦੋਂ ਆਪਾਂ ਕਲਾਸ 'ਚ ਜਾਂਦੇ ਹਾਂ, ਚਲੋ ਕਲਾਸ 'ਚੋਂ ਜੁੱਤੀਆਂ ਪੈ ਰਹੀਆਂ ਹੁੰਦੀਆਂ, ਨਲਾਇਕ ਬੰਦੇ ਦੀ ਇੱਦਾਂ ਦੀ ਯੂਨੀਫਾਰਮ ਹੁੰਦੀ ਹੈ, ਨੋ ਡਾਊਟ। ਉਸ ਤੋਂ ਬਾਅਦ ਆਉਂਦੀ ਲੰਚ ਬ੍ਰੇਕ, ਠੀਕ ਹੈ, ਲੰਚ ਬ੍ਰੇਕ 'ਚ ਟਿਫਨ ਕੱਢਦੇ ਸਾਰੇ, ਆਪਣਾ ਟਿਫਨ ਕੱਢ ਕੇ ਰੱਖਦੇ ਆ ਜਿਹੜੇ ਬੱਚੇ ਜਿਹਨਾਂ ਦੀ ਯੂਨੀਫਾਰਮ ਵਧੀਆ, ਵੈਲ ਸੋਫਿਸਟੀਕੇਟਡ, ਓ ਮਾਈ ਗੋਡ, ਟਾਈਟ ਕੱਟ, ਦੈਟਸ ਪਰਫੈਕਟ ਯੂਨੀਫਾਰਮ, ਪ੍ਰੈਸਡ, ਆਲ ਓਵਰ ਪ੍ਰੈਸਡ, ਉਹ ਆਪਣਾ ਟਿਫਨ ਰੱਖਦੇ ਆ, ਮਿਲਟਨ ਦਾ ਟਿਫਨ, ਟੱਪਰਵੇਅਰ ਦਾ ਟਿਫਨ, ਜ਼ਿਪ ਖੋਲ੍ਹਦੇ ਆ, ਪ੍ਰੋਪਰ ਡੱਬੀਆਂ ਕੱਢਦੇ ਆ, ਓ ਮਾਈ ਗੋਡ, ਟੂਟੀਆਂ ਨਾਲ ਹੈ ਸਬਜ਼ੀ ਖਾ ਰਹੇ ਆ। ਸਾਡਾ ਟਿਫਨ ਕੀ ਹੁੰਦਾ ਸੀ? ਗੰਦਾ ਜਿਹਾ ਲਿਫਾਫਾ, ਕਾਲੇ ਰੰਗ ਦਾ, ਜਿਸ 2 ਦਿਨ ਪਹਿਲਾਂ ਪਿਆਜ਼ ਆਏ ਹੁੰਦੇ ਆ, ਪਿਆਜ਼ ਵਾਲਾ ਲਿਫਾਫਾ ਇੱਦਾਂ ਰੱਖ ਕੇ ਖੋਲ੍ਹ ਕੇ ਵਿੱਚੋਂ ਚਾਂਦੀ 'ਚ ਲਪੇਟੀ ਹੋਈ, ਚਾਂਦੀ ਕਹਿੰਦੇ ਜਿਹਨੂੰ ਆਪਾਂ ਫੋਇਲ ਪੇਪਰ, ਫੋਇਲ ਚਾਂਦੀ 'ਚ ਬੈਠੀ ਹੋਈ ਫੁਲਕਾ ਕੱਢ ਕੇ ਇੱਧਰ ਦੇਖਦੇ, ਅਚਾਰ ਕਿਸੇ ਕੋਲ, ਅਚਾਰ ਨਾਲ ਹੀ ਪੂਰੀ ਪੂਰੀ ਰੋਟੀ ਖਾਈ ਤੀ। ਇਨ ਐਨੀ ਕੇਸ, ਜੇ ਸਾਡੀ ਮੰਮੀ ਨੇ ਸਾਡੀ ਮੈਗੀ ਪੈਕ ਕਰਤੀ ਹੋਵੇ, ਬਰੋ ਤੁਹਾਡੀ ਦਿਵਾਲੀ ਆਓ, ਤੁਹਾਡੀ ਈਦ ਆਓ, ਤੁਹਾਡਾ ਸਭ ਤੋਂ ਵੱਡਾ ਤਿਉਹਾਰ ਆਓ, ਮੈਗੀ ਵੀ ਇੱਦਾਂ ਚਮਚਾ ਸਾਨੂੰ ਲੋੜ ਨਹੀਂ ਪੈਂਦੀ, ਇੰਨੀ ਕੁ ਸੁੱਕ ਜਾਂਦੀ ਹੈ ਨਾ ਉਹ ਲੰਚ ਬ੍ਰੇਕ ਤੱਕ, ਈਦਾਂ ਚੱਕ ਕੇ ਭਾਵੇਂ ਬਿਸਕੁਟ ਵਾਂਗੂ ਖਾ ਲਓ, ਮੈਗੀ ਭਾਵੇਂ ਤਾਂ ਚੱਕ ਕੇ ਬਿਸਕੁਟ ਵਾਂਗੂ ਖਾ ਲਓ। ਸਕੂਲ ਯੂਨੀਫਾਰਮ ਦਾ ਬੜਾ ਤਕੜਾ ਸਸਪੈਂਸ ਹੈ, ਜੇ ਤੁਸੀਂ ਕੋਰਟ 'ਚ ਪੜ੍ਹੇ ਹੋ, ਤੁਹਾਨੂੰ ਪਤਾ ਹੋਣਾ ਕਿੰਨਾ ਕੁ ਤਕੜਾ ਸਸਪੈਂਸ ਹੁੰਦਾ, ਜਿਹੜੀ ਕੁੜੀ 2 ਗੁੱਤਾਂ ਕਰਕੇ ਤੁਹਾਡੇ ਸਕੂਲ ਦੀ ਸ਼ਰਟ ਪਾ ਕੇ, ਟਾਈ ਪਾ ਕੇ, ਸਕਰਟ ਪਾ ਕੇ, ਜਾਂ ਪੰਜਾਬ ਦੇ ਸਕੂਲਾਂ 'ਚ ਸਲਵਾਰ ਕਮੀਜ਼ ਪਾ ਕੇ, 2 ਗੁੱਤਾਂ ਕਰਕੇ, ਜਿਨ੍ਹਾਂ ਨੂੰ ਕਰੇਲੇ ਕਹਿੰਦੇ ਹਾਂ ਪੰਜਾਬੀ 'ਚ, ਕਰੇਲੇ, ਉਹ ਕਰਕੇ ਸਕੂਲ ਆਉਂਦੀਆਂ ਨੇ, ਤੁਹਾਨੂੰ ਲੱਗਿਆ ਕਿਸੇ ਦੀ ਕ੍ਰਸ਼ ਨਹੀਂ ਹੁੰਦੀਆਂ ਕੁੜੀਆਂ ਟਿਲ 10th। 10th ਤੋਂ ਬਾਅਦ ਜਦੋਂ ਉਹਨਾਂ ਨੂੰ ਤੁਸੀਂ ਟਿਊਸ਼ਨ 'ਚ ਦੇਖਦੇ ਹੋ ਘਰ ਦੇ ਕੱਪੜੇ, ਓ ਮਾਈ ਗੋਡ, ਸ਼ੀ ਸੋ ਬਿਊਟੀਫੁਲ, ਸ਼ੀ ਸੋ ਬਿਊਟੀਫੁਲ, ਤੁਹਾਡੇ ਇਹ ਹੋ ਜਾਂਦਾ ਲਾਈਫ 'ਚ। ਸੋ ਮੈਂ ਪਹਿਲਾਂ ਕਹਾਂ ਕਿਸੇ ਨੂੰ
स्पैशली किसी स्कूल गर्ल नूं जज कर तो पहला ये सोच लो घर की ड्रेस किदा लगती है या देख लो ठीक है। सो ये आपां कंटिन्यू करांगे अगे स्कूल ड्रेस।